गुड मॉर्निंग एवरीवन, सत श्री अकाल, आदाब। अज असी फिर तुहाडे सामने हाजिर होए हां। अज असी NMMS सीरीज दे अंडर नवा टॉपिक लेके आए हैं। की है अज दा टॉपिक? अज दा साडा टॉपिक हैगा वर्ड क्लासिफिकेशन टाइप 1। मतलब क्लासिफिकेशन मेन टॉपिक है, उनके अंडर टाइप 1 हैगी है वर्ड क्लासीफाई करना। वर्ड क्लासिफिकेशन की है, आओ देखते हैं। ता आज जेड़ा असी करना हैगा क्लासिफिकेशन मेन टॉपिक दे अंदर वर्ड क्लासिफिकेशन टाइप 1। उन्दे च की है, उन्दे तुहानू 3, 4, 5 इन्नियां ऑप्शंस दित्तियां हो सकदियां, 4 भी हो सकदियां, 5 भी हो सकदियां। वो पंजां या चारां विचों जेड़ी ऑप्शन बाकियां नाल नहीं मिलदी होगी, या जिवें आपां कह लैने ऑड वन आउट, जेड़ी ओह सारियां चों अलग होगी, ऑप्शन नूं आपां सिलैक्ट करना है ते ओही अपना आंसर होगा। ठीक है जी, आप उत्थे रीजन नहीं देना, लेकिन अपने कोल एक लॉजिकल रीजन होना चाहिए जिस दे बेस ते आप ऑप्शन सिलेक्ट कीती है। ठीक है, शुरू करन तो पहला जेडे अज इस चैनल ते नहीं आए उन्हां नूं मैं दस देवां, ये है मैथमेटिक्स प्रोफेशनल चैनल। असी इत्थे मैथ दे टॉपिक्स नूं बड़े ही आसान ते बड़े मजेदार तरीके नाल पेश करदे आ, ताकि तुहाडे मन चों, तुहाडे बच्चे दे मन चों मैथ दा फोबिया खत्म हो सके। ठीक है, पिछले कुछ दिनों तो असी NMMS सीरीज शुरू की हुई है। NMMS दे स्कॉलरशिप नू लैन दा साडा जिहड़ा इरादा है वो असी पूरा करना। ठीक है, तब बिना देर किते आओ शुरू करते हैं। तो हुण जिवें कि तुसी देख रहे हो NMMS वर्ड क्लासिफिकेशन टाइप 1, तो की है इहदे च क्वेश्चन है, चूज द वर्ड दैट डज नॉट बिलोंग टू द ग्रुप। देखो पहली गल, क्वेश्चन कई तरीके नाल तोड़ मरोड़ के आंदा है। इवें पहली हैडिंग लिखी है कि इस तरह का इन्हां शब्दां दी यूजेज नाल भी क्वेश्चन आंदा है। क्वेश्चन की है, फिर एक बार रिपीट कर रही है कि केड़ा शब्द है जेड़ा इस ग्रुप नू बिलोंग नहीं करता। अगले क्वेश्चन च तुसी देखोगे हैडिंग होर बदल के आऊगी, पर करना आपा ओही काम है, ऑड वन आउट कढ़ना। ठीक है, तो हुण पहला उहदे च केड़ा ग्रुप दित्ता है, ईयर, आई, लंग्स ते हार्ट, ये चार ऑप्शन दित्तियां है। चारां चों जेड़ा इन्हां नाल नहीं मिलदा ओनू आपां आंसर सिलेक्ट कर लेना है, बाकी तिन्हां दे सेम करैक्टरिस्टिक्स होंगे वो अपने कैंसल हो जाएंगे। ठीक है, तां हुण दसो इन्हां विचों केड़ा ऑड वन आउट है, मैनू तां पता ही है, मैं तुहानू पुछदी पई हां, दसो फटाफट कमेंट्स च इहदा आंसर लिखो। चलो कोई गल नहीं, नहीं दस सके, अज साडे लई नवी है, पर हुण मैनू पूरा विश्वास है ए अज दी वीडियो तों बाद तुसी आंसर दस सकोगे। ठीक है, तो अपना आंसर है गया हर्ट। क्यों हर्ट? क्यों दिल, कन, ईयर मतलब कन, किन्ने अपने दो, एक ते दो, लेफ्ट ते राइट। आ की है आईज, आईज मतलब अखां, किन्नियां दो, एक ते दो। ठीक है, आ की है लंग्स, लंग्स की हुंदा है फेफड़े, देखे कभी फेफड़े, कहंदे ना किसे दे फेफड़े खराब हो गए ते ए भी किन्ने हुंदे है हमेशा दो, हर इंसान दे शरीर च फेफड़े भी किन्ने हुंदे है दो, ता इसदा मतलब ए तीनों चीजां दो दो है, पर दिल हार्ट सारयां दे शरीर च किन्ने हुंदे है एक, सारयां दा इक्को ही दिल हुंदा ना, दो दिल किसे दे सुने है नहीं, ता इसदा मतलब एही अपना कारण है जिंदे करके आपां हार्ट या दिल ऑप्शन चूज कीती है कि सारे ऑप्शंस पेयर्स च एग्जिस्ट करते हैं, ये कल्ला एक है, तो आपां की कहांगे ऑल एग्जिस्ट इन पेयर्स, या सारियां दी गिनती अपने शरीर विच किन्नी है दो, तो हार्ट दी किन्नी है एक, दिल हमेशा किन्ना हुंदा है एक, इसे करके आपां ये आंसर सिलेक्ट कीता। ठीक है, दूजी ऑप्शन देखो, शोल्डर, फुट, एल्बो, आर्म, ए है, तो हुण शोल्डर का मतलब की हुंदा है कंधा, यानी कि आ रहा आ दो अपने आ कंधे है, आवला मोढ़ा जिन्हू कह रहे ने आपां, कंधा हिंदी च पंजाबी च मोढ़ा कहने ना, इहनू की कहने है शोल्डर। फुट की हुंदा है अपने पैर, ये तो सारे नू पता,
एल्बो की होंगी है कूनी, आ रही कूनी, आ कूनी, ठीक है। तीजी की है आम, आम का मतलब की है बांह, आ रही जड़ी पूरी इथो तो लैके इथो तक पूरी बांह, ठीक है। तो हूं तुसी देखो इना चांसर की है, इनका चांसर है गया अपना फुट, क्यों, क्योंकि शोल्डर यानी कि मोढ़ा, कूनी ते बांह, बाजू, ये सारे अपने हाथ दे हिस्से है, शोल्डर, कंधा, एल्बो, कूनी, ठीक है, ते पूरी बाजू, ये सारे हाथ नाल रिलेटेड है टर्म्स, जबकि फुट की है पैर नाल रिलेटेड, तो ये ऑड वन आउट हो गया, ठीक है। तो आप कला आंसर चूज करना से फिर भी मैं इनका रीजन लिख दिनी है ताकि थानू दिमाग च ध्यान रहे कि ऑल आर रिलेटेड टू आर्म्स, ऑल आर रिलेटेड टू हैंड। मैं ये कहता कि सारे जड़िया टर्म्स है वो हाथ नाल रिलेटेड है पर फुट पैर नाल रिलेटेड है, ठीक है। आओ इदा दे होर क्वेश्चन कर लिए। ता अगला क्वेश्चन है कहिंदा चूज द वर्ड विच इज डिफरेंट फ्रॉम अदर्स। हुण देखो इत्थे उन्होंने हैडिंग या क्वेश्चन डिफरेंट तरीके नाल पुछिया है या होर शब्दां दी यूसेज कीती है। हुण की क्या चूज द वर्ड विच इज डिफरेंट फ्रॉम अदर्स, ओ इन्ना चो वर्ड सिलेक्ट करो जेड़ा बाकियां तो डिफरेंट है। पिछले क्वेश्चन च की सी कि जेड़ा इस ग्रुप नु बिलोंग नहीं करदा, हुण क्या जेड़ा डिफरेंट है वखरा, गल ओही है पर डिफरेंट वर्ड्स दी यूसेज कीती गई है, इस करके आपां ध्यान च रखना है कि की क्वेश्चन पुट कीता है ते आपां उहदा की आंसर लभना है, ठीक है। एक ही क्वेश्चन नु कई तरीके नाल पुछया जा सकदा। तां ऑप्शंस की है ज़ेब्रा, लॉयन, टाइगर ते हॉर्स। ज़ेब्रा, ठीक है जी, लाइन की हुंदा है शेर, टाइगर की हुंदा है चीता ते हॉर्स की हुंदा है घोड़ा। हुण इन्हां चो दसो की ऑप्शन है, केड़ा ये चारा जो अलग है, ये तो बहुत ही सौखा है। हां जी वेरी गुड, आंसर है गया हॉर्स, क्यों, क्योंकि ये जेडे तीनों है ये वाइल्ड एनिमल्स जंगली जानवर है, ज़ेब्रा, लायन, टाइगर तीनों जंगलों च पाए जाते हैं, जबकि घोड़ा आपा डोमेस्टिकेटेड लोग घर भी रखते हैं, पालतू घोड़ा भी रखते हैं, ठीक है, घोड़ा लोग घर भी रखते हैं, डोमेस्टिकेटेड भी होंगे, पर आह तीनों तो हर हाल च जंगली जानवर ही रहते हैं, ठीक है। तो आप रीजन की लिखी है ऑल आर वाइल्ड एनिमल्स, ठीक है जी, पर हॉर्स वाइल्ड एनिमल नहीं है, ठीक है। हम अगला क्वेश्चन है स्विमिंग, सेलिंग, ड्राइविंग, फिशिंग, दसो। स्विमिंग की होंगे तैरना, ठीक है, सेलिंग की नू कहने हैं, सेलिंग का मतलब की होंगे शिप नू पानी च चलाना, जेड़े अपने शिप है वड़े वड़े जहाज है पानी वाले जहाज है उन्होंने जो आप पानी च चलाने हैं मोटर बोट्स नाल उन्हों सेलिंग कहा जाता है। ड्राइविंग का गड्डी नू ड्राइव करना, कार नू ड्राइव करना। फिशिंग मच्छियां नू पानी च, है ना, मच्छियां नू पानी च पकड़ना उन्हों फिशिंग कहते हैं। ਤਾਂ ਹੁਣ ਆ ਤਿੰਨ ਚਾਰਾਂ ਚ ਦੱਸੋ ਕਿਹੜੇ ਆਪਸ਼ਨ ਸਾਰਿਆਂ ਤੋਂ ਵੱਖਰੀ ਹੈ, ਡਿਫਰੈਂਟ ਹੈ। ਇਹ ਤਾਂ ਸਾਫ ਹੀ ਦਿਖ ਰਿਹਾ, ਨਹੀਂ ਪਤਾ ਚੱਲਿਆ, ਚਲੋ ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ, ਇਹਦਾ ਆਂਸਰ ਹੈਗਾ ਡਰਾਈਵਿੰਗ, ਕਿਉਂ, ਕਿਉਂਕਿ ਸਵੀਮਿੰਗ, ਸੇਲਿੰਗ ਤੇ ਫਿਸ਼ਿੰਗ ਤਿੰਨੋਂ ਪਾਣੀ ਨਾਲ ਰਿਲੇਟਿਡ ਹੈ। ਇਹ ਪਾਣੀ ਵਿੱਚ ਤੈਰਨਾ, ਪਾਣੀ ਵਿੱਚ ਜਹਾਜ਼ ਨੂੰ ਚਲਾਉਣਾ, ਇਹ ਪਾਣੀ ਵਿੱਚ ਮੱਛੀਆਂ ਫੜਨਾ, ਪਰ ਡਰਾਈਵਿੰਗ ਇਹ ਗੱਡੀਆਂ ਨੂੰ ਚਲਾਉਣਾ ਹੁੰਦਾ ਹੈ, ਤਾਂ ਗੱਡੀਆਂ ਤਾਂ ਪਾਣੀ 'ਚ ਚੱਲਦੀਆਂ ਨਹੀਂ, ਤਾਂ ਇਸਦਾ ਮਤਲਬ ਇਹ ਸਿਰਫ ਸੜਕ 'ਤੇ ਚੱਲਣ ਵਾਲੀ ਐਕਟੀਵਿਟੀ ਹੈ ਜਾਂ ਸੜਕ 'ਤੇ ਇਹ ਕੰਮ ਆਪਾਂ ਸੜਕ 'ਤੇ ਕਰਦੇ ਹਾਂ, ਬਾਕੀ ਤਿੰਨੋਂ ਕੰਮ ਆਪਾਂ ਪਾਣੀ 'ਚ ਕਰਦੇ ਹਾਂ, ਠੀਕ ਹੈ। ਤਾਂ ਆਪਾਂ ਰੀਜ਼ਨ ਕੀ ਲਿਖ ਸਕਦੇ ਹਾਂ, ਆਲ ਆਰ ਰਿਲੇਟਿਡ ਟੂ ਵਾਟਰ ਐਕਸੈਪਟ, ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਆ ਪਾਣੀ ਨਾਲ ਰਿਲੇਟਿਡ ਹੈ ਐਕਸੈਪਟ ਡਰਾਈਵਿੰਗ, ਸਿਰਫ ਡਰਾਈਵਿੰਗ ਨੂੰ ਛੱਡ ਕੇ, ਠੀਕ ਹੈ। ਦੇਖੋ ਇਦਾਂ ਦੇ ਕੁਐਸਚਨਾਂ ਵਿੱਚ ਕੋਈ ਲੌਜਿਕ ਨਹੀਂ ਹੈ, ਜੇ ਮੈਂ ਕਹਾਂ ਕਿ ਹਾਂ ਲੌਜਿਕ ਹੈ, ਇਹ ਕੁਐਸਚਨਸ ਤੁਹਾਡੇ ਨੌਲੇਜ ਬੇਸ ਹੈ ਕਿ ਤੁਹਾਨੂੰ ਕਿਸ ਟੌਪਿਕ ਦੀ, ਕਿਸ ਫੀਲਡ ਦੀ ਕਿੰਨੀ ਕੁ ਨੌਲੇਜ ਹੈ ਤੇ
ਔਨ ਦਾ ਸਪੌਟ ਤੁਹਾਨੂੰ ਕੀ ਲੌਜਿਕ ਜਾਂ ਤੁਹਾਡੀ ਨੌਲੇਜ ਔਨ ਦਾ ਸਪੌਟ ਤੁਹਾਨੂੰ ਯਾਦ ਆਉਂਦੀ ਹੈ ਉਸ ਤੇ ਬੇਸਡ ਹੈ। ਠੀਕ ਹੈ, ਜਿਵੇਂ ਨਾ ਜ਼ੈਬਰਾ ਲਾਇਨ ਟਾਈਗਰ ਹਾਰਸ ਹੈ, ਵਾਈਲਡ ਐਨੀਮਲਸ ਹੈ, ਇੱਕੋ ਦਮ ਔਨ ਦਾ ਸਪੌਟ ਮੈਨੂੰ ਖੜਕ ਗਏ ਰੀਜ਼ਨ ਦਿਮਾਗ ਚ ਆ ਗਿਆ ਤਾਂ ਮੇਰਾ ਕੰਮ ਚੱਲ ਗਿਆ। ਠੀਕ ਹੈ, ਇੱਥੇ ਜੇ ਆਪਾਂ ਕਹੀਏ ਕੋਈ ਲੌਜਿਕ ਨਹੀਂ ਲੱਗਦਾ, ਸਿਰਫ ਇਹ ਤੁਹਾਡੀ ਨੌਲੇਜ ਬੇਸਡ ਕੁਐਸਚਨ ਹੈ। ਠੀਕ ਹੈ, ਤਾਂ ਉਹ ਹੋਰ ਕੁਐਸਚਨ ਕਰ ਲਈਏ। ਅਗਲਾ ਕੁਐਸਚਨ ਹੈ, ਹੁਣ ਕੁਐਸਚਨ ਦੇਖੋ ਕੀ ਪਾਇਆ, ਸਪੌਟ ਦਾ ਸਟ੍ਰੇਂਜਰ ਇਨ ਦਾ ਗਰੁੱਪ। ਹੁਣ ਦੇਖੋ ਤੀਜਾ ਵਰਸ਼ਨ ਕੁਐਸਚਨ ਦਾ ਆ ਗਿਆ। ਕੁਐਸਚਨ ਕੀ ਹੈ, ਇਹ ਸਾਰੇ ਗਰੁੱਪ ਵਿੱਚੋਂ ਸਟ੍ਰੇਂਜਰ ਨੂੰ ਲੱਭੋ, ਸਪੌਟ ਦਾ ਸਟ੍ਰੇਂਜਰ ਇਨ ਦਾ ਗਰੁੱਪ। ਠੀਕ ਹੈ, ਦੇਖੋ ਕੰਮ ਉਹੀ ਕੱਢਣਾ ਆਪਣਾ ਕੁਐਸਚਨ ਕੀ, ਅਲਟੀਮੇਟਲੀ ਚੂਜ਼ ਦਾ ਆਡ ਵਨ ਆਊਟ, ਪਰ ਹੁਣ ਕਿਹੜੇ ਸ਼ਬਦ ਯੂਜ਼ ਕੀਤੇ ਹੈ ਤੋ ਉਸ ਗੱਲ ਨੂੰ ਪੁੱਛਣ ਲਈ ਕੀ ਫਾਰਮ ਆਫ ਕੁਐਸਚਨ ਹੈ ਇਹ ਦੇਖੋ। ਆਪਾਂ ਤਿੰਨ ਤਰ੍ਹਾਂ ਦੇ ਆਪਾਂ ਫਾਰਮ ਆਫ ਕੁਐਸਚਨ ਕਰ ਲਈਆਂ ਕਿ ਤਿੰਨੋਂ ਅਲੱਗ ਅਲੱਗ ਤਰੀਕੇ ਨਾਲ ਪੁੱਛਿਆ ਗਿਆ, ਕੰਮ ਉਹੀ ਹੈ, ਮਤਲਬ ਉਹੀ ਹੈ ਕਿ ਜਿਹੜਾ ਆਪਸ਼ਨ ਡਿਫਰੈਂਟ ਹੈ ਜਾਂ ਅਲੱਗ ਹੈ ਉਹ ਆਨਸਰ ਸਿਲੈਕਟ ਕਰਨਾ ਹੈ ਨਾ। ਤਾਂ ਦੇਖੋ ਹੁਣ ਇਹਦੇ ਚ ਕੀ ਹੈ, ਪੰਜਵਾਂ ਕੁਐਸਚਨ, ਮਦਰ, ਫਾਦਰ, ਸਿਸਟਰ ਇਨ ਲਾ ਤੇ ਬ੍ਰਦਰ। ਇਹ ਤਾਂ ਸਾਫ ਹੀ ਦੇਖਣ ਚ ਪਤਾ ਲੱਗ ਰਿਹਾ ਆਨਸਰ ਕੀ ਹੈ, ਸਿਸਟਰ ਇਨ ਲਾ। ਕਿਉਂ, ਕਿਉਂਕਿ ਮਦਰ, ਫਾਦਰ, ਬ੍ਰਦਰ ਸਾਰੇ ਬਲੱਡ ਰਿਲੇਸ਼ਨਸ ਹੈ, ਖੂਨ ਦੇ ਰਿਸ਼ਤੇ ਹੈ, ਪਰ ਸਿਸਟਰ ਇਨ ਲਾ ਦਾ ਮਤਲਬ ਨਨਦ ਹੁੰਦਾ, ਤਾਂ ਇਹ ਖੂਨ ਦਾ ਰਿਸ਼ਤਾ ਬਲੱਡ ਰਿਲੇਸ਼ਨ ਨਹੀਂ ਹੁੰਦਾ। ਤਾਂ ਕੀ ਰੀਜ਼ਨ ਹੋ ਗਿਆ, ਔਰ ਲਾਰ ਬਲੱਡ ਰਿਲੇਸ਼ਨਸ, ਬਾਕੀ ਜਿਹੜੇ ਹੈ ਸਾਰੇ ਕੀ ਹੈ, ਬਲੱਡ ਰਿਲੇਸ਼ਨਸ। ਠੀਕ ਹੈ, ਅਗਲਾ, ਪੈਨ, ਪੈਨਸਿਲ, ਇੰਕ, ਕੈਲਕੂਲੇਟਰ, ਇਰੇਜ਼ਰ। ਇਹ ਵੀ ਸਾਫ ਪਤਾ ਚੱਲ ਰਿਹਾ ਹੈ, ਦੇਖੋ ਪੈਨ, ਪੈਨਸਿਲ, ਇੰਕ ਤੇ ਇਰੇਜ਼ਰ ਇਹ ਸਾਰੇ ਜੁਮੈਟਰੀ ਬੋਕਸ ਦੇ ਹਿੱਸੇ ਹੈ। ਜੁਮੈਟਰੀ ਬੋਕਸ ਚ ਆਪਾਂ ਜੇ ਕਹੀਏ ਪੈਨ ਵੀ ਆਉਂਦਾ, ਪੈਨਸਿਲ ਵੀ ਆਉਂਦਾ, ਇੰਕ ਵੀ ਆਉਂਦਾ, ਇਰੇਜ਼ਰ ਵੀ ਆਉਂਦਾ, ਪਰ ਕੈਲਕੂਲੇਟਰ ਜੁਮੈਟਰੀ ਬੋਕਸ ਚ ਨਹੀਂ ਗਿਣਿਆ ਜਾਂਦਾ। ਤਾਂ ਇਹ ਆਪਣਾ ਆਡ ਵਨ ਆਊਟ ਹੈ, ਆਲ ਆਰ ਪਾਰਟਸ ਆਫ ਜਾਂ ਆਲ ਆਰ ਪਾਰਟਸ ਆਫ ਜੁਮੈਟਰੀ ਬੋਕਸ, ਸਾਰੇ ਜੁਮੈਟਰੀ ਬੋਕਸ ਵਿੱਚ ਗਿਣੇ ਜਾਂਦੇ ਹੈ, ਪਰ ਕੈਲਕੂਲੇਟਰ ਨੂੰ ਆਪਾਂ ਜੁਮੈਟਰੀ ਬੋਕਸ ਚ ਨਹੀਂ ਗਿਣਦੇ। ਠੀਕ ਹੈ, ਅਗਲਾ ਕੁਐਸਚਨ, ਇਹ ਤਾਂ ਬਹੁਤ ਹੀ ਸੌਖਾ, ਹੁਣ ਇਹਦਾ ਜਵਾਬ ਤਾਂ ਮੈਂ ਤੁਹਾਡੇ ਤੋਂ ਹੀ ਲੈਣਾ ਹੈ। ਆਪਾਂ ਨੂੰ ਮਹੀਨਿਆਂ ਦੇ ਨਾਂ ਦਿੱਤੇ ਹੈ, ਅਪ੍ਰੈਲ, ਜੂਨ, ਜੁਲਾਈ, ਸਤੰਬਰ। ਦੇਖੋ ਜਦੋਂ ਵੀ ਮਹੀਨਿਆਂ ਦੇ ਨਾਂ ਆਉਂਦੇ ਆ ਨਾ, ਤਾਂ ਮੈਂ ਹਿੰਟ ਦੇ ਦੇਣੀ ਕਿ ਉਹਨਾਂ ਦੇ ਦਿਨ ਦੇਖੋ ਸਭ ਤੋਂ ਪਹਿਲਾਂ, ਕਿਉਂਕਿ ਹਮੇਸ਼ਾ ਗੱਲ ਉਹਨਾਂ ਦੇ ਦਿਨਾਂ ਨਾਲ ਰਿਲੇਟਿਡ ਹੁੰਦੀ ਹੈ। ਦੇਖੋ ਹੁਣ ਅਪ੍ਰੈਲ ਦੇ ਮਹੀਨੇ ਕਿੰਨੇ ਦਿਨ ਹੁੰਦੇ, ਟੋਟਲ 30 ਦਿਨ। ਜੂਨ ਦੇ ਮਹੀਨੇ ਕਿੰਨੇ ਦਿਨ ਹੁੰਦੇ ਆ, 30 ਦਿਨ। ਜੁਲਾਈ ਚ ਕਿੰਨੇ ਹੁੰਦੇ ਆ, 31। ਸਤੰਬਰ ਚ ਕਿੰਨੇ ਹੁੰਦੇ ਆ, 30। ਤਾਂ ਹੁਣ ਤੁਸੀਂ ਆਪ ਹੀ ਦੇਖ ਲਓ ਕਿਹੜਾ ਆਡ ਵਨ ਆਊਟ ਹੈ, ਜੁਲਾਈ। ਕਿਉਂ, ਕਿਉਂਕਿ ਬਾਕੀ ਸਾਰੇ ਮਹੀਨਿਆਂ ਚ 30-30 ਦਿਨ ਹੁੰਦੇ ਆ, ਕੱਲਾ ਜੁਲਾਈ ਏਦਾਂ ਦਾ ਜਿਹਦੇ ਚ 31 ਦਿਨ ਹੁੰਦੇ ਆ, ਤਾਂ ਇਹ ਆਡ ਵਨ ਆਊਟ ਜਾਂ ਸਟ੍ਰੇਂਜਰ ਹੋ ਗਿਆ। ਠੀਕ ਹੈ, ਤਾਂ ਆਓ ਏਦਾਂ ਦੇ ਹੋਰ ਕੁਐਸਚਨ ਕਰ ਲਈਏ। ਏਦਾਂ ਦੇ ਜਿੰਨੇ ਵੀ ਕੁਐਸਚਨ ਕਰੀਏ ਥੋੜੇ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਸੀ ਇਹ ਆਪਣੇ ਨੌਲੇਜ ਬੇਸਡ ਹੈ। ਠੀਕ ਹੈ, ਜਿੰਨੀ ਪ੍ਰੈਕਟਿਸ ਕਰਾਂਗੇ ਓਨਾ ਹੀ ਆਪਾਂ ਨੂੰ ਪਤਾ ਚੱਲਦਾ ਰਹੂਗਾ। ਠੀਕ ਹੈ, ਪਰ ਫੇਰ ਵੀ ਆਪਾਂ ਇੱਕ ਦੋ ਕੁਐਸਚਨ ਹੋਰ ਕਰ ਲਈਏ। ਹੁਣ ਕੁਐਸਚਨ ਹੈ, ਚੂਜ਼ ਦਾ ਆਡ ਵਨ ਆਊਟ, ਸਿੰਪਲ ਭਾਸ਼ਾ ਕਿ ਜਿਹੜਾ ਇਹਨਾਂ ਜੋ ਅਲੱਗ ਹੈ ਉਹਨੂੰ ਚੂਜ਼ ਕਰ ਲਓ। ਠੀਕ ਹੈ, ਤਾਂ ਹੁਣ ਇਹ ਚੌਥੀ ਫਾਰਮ ਆਫ ਕੁਐਸਚਨ ਲਿਖਤੀ। ਤਾਂ ਦੇਖੋ ਹਰ ਵਾਰ ਆਪਾਂ ਅਲੱਗ ਕੁਐਸਚਨ ਦਾ ਤਰੀਕਾ ਲਿਖਿਆ, ਤਾਂ ਉਹਨਾਂ ਚੋਂ ਕੋਈ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ। ਕੰਮ ਉਹੀ ਕਰਨਾ ਕਿ ਜਿਹੜਾ ਆਪਸ਼ਨ ਵਿੱਚੋਂ ਸਭ ਤੋਂ ਵੱਖਰਾ ਹੈ, ਡਿਫਰੈਂਟ ਹੈ, ਉਹ ਆਪਣਾ ਆਨਸਰ ਹੈ। ਤਾਂ ਹੁਣ ਕੁਐਸਚਨ ਦੇਖੀਏ, ਰਿੰਗ, ਰਿੰਗ ਮਤਲਬ ਮੁੰਦੀ, ਪਾਨੇ ਨਾ ਆਪਾਂ ਹੱਥਾਂ ਚੁੰਗਲੀਆਂ ਚ ਮੁੰਦੀ, ਨੈਕਲੈਸ ਗਲੇ ਦਾ ਹਾਰ। ਠੀਕ ਹੈ, ਬ੍ਰੈਸਲੈਟ ਚੂੜੀ ਜਿਹੜੀ ਆਪਾਂ ਹੱਥਾਂ ਚ ਪਾਨੇ, ਦੇਖੋ ਬ੍ਰੈਸਲੈਟ ਹੱਥਾਂ ਚ ਪਾਇਆ ਜਾਂਦਾ, ਨੈਕਲੈਸ ਗਲੇ ਚ ਮੋਤੀਆਂ ਦਾ, ਚਾਂਦੀ ਦਾ, ਸੋਨੇ ਦਾ, ਡਾਇਮੰਡ ਦਾ ਹਾਰ ਪਾਇਆ ਜਾਂਦਾ, ਰਿੰਗ ਉਂਗਲਾਂ ਚ ਪਾਈ ਜਾਂਦੀ ਹੈ ਮੁੰਦੀ। ਤਾਂ ਓਰਨਾਮੈਂਟ ਕੀ ਹੈ, ਓਰਨਾਮੈਂਟ ਦਾ ਮਤਲਬ ਹੁੰਦਾ ਗਹਿਣੇ। ਤਾਂ ਦੇਖੋ ਸਾਰੇ ਅਲੱਗ ਅਲੱਗ ਤਰ੍ਹਾਂ ਦੇ ਗਹਿਣੇ ਹੈ, ਆਹ ਕੀ ਹੈ, ਵੱਡੀ ਇੱਕ ਫੀਲਡ ਹੈ ਜਿਹਦੇ ਅੰਦਰ ਆ ਸਾਰੇ ਹਿੱਸੇ ਹੈ। ਤਾਂ ਇਸਦਾ ਮਤਲਬ ਆਹ ਆਡ ਵਨ ਆਊਟ ਹੋ ਗਿਆ, ਕਿਉਂਕਿ ਸਾਰੇ ਇਹਦੇ ਹਿੱਸੇ ਹੈ, ਤਾਂ ਕੱਲੀ ਕੱਲੀ ਚੀਜ਼ ਹੈ, ਇਹਨਾਂ ਸਾਰਿਆਂ ਨੂੰ ਮਿਲਾ ਕੇ ਆਹ ਬਣਦਾ ਹੈ। ਤਾਂ ਫਿਰ ਇਹ ਕੀ ਹੋ ਗਿਆ, ਆਲ ਆਰ ਓਰਨਾਮੈਂਟਸ, ਇਹ ਸਾਰੇ ਓਰਨਾਮੈਂਟਸ ਹੈ, ਉਹ ਪੂਰੀ ਵੱਡੀ ਚੀਜ਼ ਹੈ ਜਿਹੜੀ ਇਹਨਾਂ ਨੂੰ ਆਪਣੇ ਅੰਦਰ ਰੱਖਦੀ ਹੈ। ਤੇ ਇਸਦਾ ਮਤਲਬ ਇਹ ਆਡ ਵਨ ਆਊਟ ਹੋ ਗਿਆ। ਠੀਕ ਹੈ,
ਇਹ ਵੱਡਾ ਆ ਛੋਟਾ ਤੇ ਦੋਵੇਂ ਬਰਾਬਰ ਹੋਣਗੇ ਨਹੀਂ ਤਾਂ ਇਸ ਨਾਲ ਵੱਡੀ ਚੀਜ਼ ਅਲੱਗ ਹੋਗੀ ਠੀਕ ਹੈ ਜਿੰਦੇ ਜ਼ਿਆਦਾ ਮੈਜੋਰਿਟੀ ਹੋਗੀ ਉਹ ਅਲੱਗ ਹੋਊਗਾ ਇਹ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਮੈਜੋਰਿਟੀ ਹੈ ਤਾਂ ਵੱਡੀ ਚੀਜ਼ ਕੱਲੀ ਅਲੱਗ ਹੋਗੀ ਠੀਕ ਹੈ ਅਗਲਾ ਦੇਖੀ ਈਅਰ ਕੰਨ ਆਈ ਅੱਖ ਨੋਜ਼ ਨੋਜ਼ ਨੱਕ ਥਰੋਟ ਗਲਾ ਟੰਗ ਜੀਭ ਤਾਂ ਦੱਸੋ ਇਹਨਾਂ ਦਾ ਕੀ ਇਹਨਾਂ ਚ ਅਲੱਗ ਇਹ ਤਾਂ ਸਾਫ਼ ਪਤਾ ਲੱਗ ਰਿਹਾ ਹਾਂਜੀ ਇਹਨਾਂ ਚ ਅਲੱਗ ਹੈਗਾ ਥਰੋਟ ਗਲਾ ਕਿਉਂ ਦੇਖੋ ਈਅਰ ਆਈਜ ਨੋਜ਼ ਤੇ ਟੰਗ ਇਹ ਸਾਰੇ ਸੈਂਸਰੀ ਆਰਗਨਸ ਹੈ ਸੈਂਸਰੀ ਇਹਨਾਂ ਤੋਂ ਆਪਾਂ ਨੂੰ ਕੋਈ ਨਾ ਕੋਈ ਸਵਾਦ ਮਿਲਦਾ ਕਿਵੇਂ ਈਅਰ ਤੋਂ ਆਪਾਂ ਨੂੰ ਸੁਣਦਾ ਕੰਨਾਂ ਤੋਂ ਆਪਾਂ ਸੁਣਦੇ ਹਾਂ ਆਈਜ ਅੱਖਾਂ ਤੋਂ ਆਪਾਂ ਦੇਖਦੇ ਹਾਂ ਨੋਜ਼ ਨੱਕ ਤੋਂ ਆਪਾਂ ਸੂੰਘਦੇ ਹਾਂ ਟੰਗ ਜੀਭ ਤੋਂ ਆਪਾਂ ਸਵਾਦ ਲੈਂਦੇ ਹਾਂ ਤਾਂ ਸਾਰਿਆਂ ਤੋਂ ਆਪਾਂ ਨੂੰ ਕੋਈ ਨਾ ਕੋਈ ਸਵਾਦ ਜਾਂ ਕੋਈ ਨਾ ਕੋਈ ਰਸ ਮਿਲਦਾ ਠੀਕ ਹੈ ਥਰੋਟ ਗਲਾ ਗਲੇ ਤੋਂ ਆਪਾਂ ਨੂੰ ਕੀ ਮਿਲਦਾ ਗਲੇ ਤੋਂ ਆਪਾਂ ਨੂੰ ਨਾ ਕੋਈ ਰਸ ਮਿਲਦਾ ਕੁਛ ਨਹੀਂ ਮਿਲਦਾ ਤਾਂ ਇਸਦਾ ਮਤਲਬ ਸਾਰੇ ਸੈਂਸਰੀ ਆਰਗਨਸ ਹੈ ਇਹ ਉਹ ਆਰਗਨ ਨਹੀਂ ਹੈ ਆਲ ਆਰ ਸੈਂਸ ਆਰਗਨਸ ਠੀਕ ਹੈ ਜੀ ਪੇਪਰ ਵਿੱਚ ਆਪਾਂ ਇਹ ਆਨਸਰ ਨਹੀਂ ਲਿਖਣਾ ਪੇਪਰ 'ਚ ਤਾਂ ਬਸ ਆਪਾਂ ਇਕੱਲੀ ਆਪਸ਼ਨ ਟਿਕ ਕਰਨੀ ਹੈ ਇਹ ਤਾਂ ਮੈਂ ਤੁਹਾਡੇ ਅੰਡਰਸਟੈਂਡਿੰਗ ਲਈ ਲਿਖਦੀ ਪਈ ਹਾਂ ਰੀਜ਼ਨਸ ਤਾਂ ਕਿ ਤੁਹਾਨੂੰ ਯਾਦ ਰਹੇ ਜਦੋਂ ਕੱਲ ਨੂੰ ਰਿਵੀਜ਼ਨ ਕਰਨੀ ਹੋਵੇ ਤਾਂ ਯਾਦ ਰਹੇ ਕਿ ਅੱਛਾ ਇਹਦਾ ਕੀ ਕਾਰਨ ਠੀਕ ਹੈ ਸਮਝ ਲੱਗ ਗਿਆ ਹੁਣ ਅਖੀਰਲਾ ਕੁਐਸਚਨ ਹੈ ਸਟੀਰੀਓ ਟੀਵੀ ਟੀਵੀ ਦਾ ਪਤਾ ਹੀ ਹੈ ਰੇਡੀਓ ਉਹ ਵੀ ਪਤਾ ਜਿੰਦੇ ਉੱਪਰ ਰੇਡੀਓ ਅੱਜ ਕੱਲ ਤਾਂ ਹੈ ਨਹੀਂ ਵੈਸੇ ਘੱਟ ਹੈ ਪੁਰਾਣੇ ਜ਼ਮਾਨੇ 'ਚ ਲੋਕੀ ਰੇਡੀਓ ਤੇ ਗਾਣੇ ਸੁਣਦੇ ਸੀ ਲਾਊਡ ਸਪੀਕਰ ਬੁਨਿਆਦੀ ਕਰਨ ਲਈ ਆ ਤੁਸੀਂ ਦੇਖੋ ਜਦੋਂ ਕੋਈ ਜਗਰਾਤਾ ਵਗੈਰਾ ਹੁੰਦਾ ਤਾਂ ਜਗ੍ਹਾ ਜਗ੍ਹਾ ਰੇਡੀਓ ਲਾਊਡ ਸਪੀਕਰ ਲਗਾ ਦਿੱਤੇ ਜਾਂਦੇ ਆ ਉਹਨਾਂ ਨਾਲ ਆਵਾਜ਼ ਜ਼ਿਆਦਾ ਉੱਚੀ ਵੋਲਿਊਮ ਨਾਲ ਗੂੰਜਦੀ ਹੈ ਠੀਕ ਹੈ ਸਟੀਰੀਓ ਵੀ ਹੁੰਦੇ ਆ ਜਿਨ੍ਹਾਂ ਤੋਂ ਗਾਣਾ ਸੁਣਦੇ ਆ ਤਾਂ ਹੁਣ ਇਹਨਾਂ 'ਚ ਸਾਰਿਆਂ 'ਚ ਵੱਖਰਾ ਕੀ ਹੈ ਇਹਨਾਂ 'ਚ ਸਾਰਿਆਂ 'ਚ ਵੱਖਰਾ ਹੈਗਾ ਟੀਵੀ ਕਿਉਂ ਕਿਉਂਕਿ ਸਟੀਰੀਓ ਰੇਡੀਓ ਤੇ ਲਾਊਡ ਸਪੀਕਰ ਇਹ ਤਿੰਨਾਂ 'ਚੋਂ ਆਪਾਂ ਨੂੰ ਆਵਾਜ਼ ਸਿਰਫ ਸੁਣਦੀ ਹੈ ਠੀਕ ਹੈ ਟੀਵੀ ਏਦਾਂ ਦਾ ਹੈ ਜਿੱਦੇ ਤੇ ਆਪਾਂ ਨੂੰ ਸੁਣਦੀ ਵੀ ਹੈ ਤੇ ਦਿਖਦੀ ਵੀ ਹੈ ਪਿਕਚਰ ਸ਼ਕਲ ਦਿਖਦੀ ਵੀ ਹੈ ਤੇ ਸੁਣਦੀ ਵੀ ਹੈ ਲੇਕਿਨ ਬਾਕੀ ਤਿੰਨਾਂ 'ਚ ਆਪਾਂ ਨੂੰ ਇਕੱਲਾ ਸੁਣਦਾ ਠੀਕ ਹੈ ਤਾਂ ਆਪਾਂ ਕੀ ਲਿਖਾਂਗੇ ਆਲ ਆਰ ਆਡੀਓ ਏਡ ਸਾਰੇ ਆਡੀਓ ਏਡ ਜੀ ਹੈ ਸਿਰਫ ਟੀਵੀ ਕੀ ਹੈ ਇੱਕ ਰੇਡੀਓ ਆਡੀਓ ਤੇ ਵੀਡੀਓ ਏਡ ਹੈ ਠੀਕ ਹੈ ਬਟ ਟੀਵੀ ਇਜ਼ ਆਡੀਓ ਐਂਡ ਵੀਡੀਓ ਏਡ ਇਕੱਲਾ ਟੀਵੀ ਹੈ ਜਿਹੜਾ ਦਿਖਦਾ ਵੀ ਹੈ ਜਿੱਤੇ ਤੇ ਸੁਣਦਾ ਵੀ ਹੈ ਬਾਕੀਆਂ ਦੇ ਇਕੱਲਾ ਸੁਣਦਾ ਹੀ ਠੀਕ ਹੈ ਤਾਂ ਇਹ ਸੀ ਸਾਡੀ ਅੱਜ ਦੀ ਵਰਡ ਕਲਾਸੀਫਿਕੇਸ਼ਨ ਟਾਈਪ 1 ਜਿਹਦੇ 'ਚ ਸਾਨੂੰ ਕੁਛ ਆਪਸ਼ਨ ਦਿੱਤੀਆਂ ਹੁੰਦੀਆਂ ਸੀ ਉਹਨਾਂ ਵਿੱਚੋਂ ਜਿਹੜੀ ਡਿਫਰੈਂਟ ਆਪਸ਼ਨ ਸੀ ਸਟ੍ਰੇਂਜਰ ਸੀ ਉਹਨੂੰ ਆਪਾਂ ਆਪਣਾ ਆਨਸਰ ਸਿਲੈਕਟ ਕਰਦੇ ਸੀ ਠੀਕ ਹੈ ਜਿਵੇਂ ਮੈਂ ਪਹਿਲਾਂ ਕਿਹਾ ਇਹ ਸਿਰਫ ਤੁਹਾਡੀ ਨੌਲੇਜ ਬੇਸ ਹੈ ਇਹਦੀ ਕੋਈ ਜੇ ਆਪਾਂ ਕਹੀਏ ਐਂਡ ਨਹੀਂ ਜਿੰਨੀਆਂ ਮਰਜ਼ੀ ਬੁੱਕਸ ਜਿੰਨੀਆਂ ਮਰਜ਼ੀ ਐਕਸਰਸਾਈਜ਼ ਪ੍ਰੈਕਟਿਸ ਕਰ ਲਓ ਜਦੋਂ ਔਨ ਦਾ ਸਪੋਟ ਤੁਹਾਨੂੰ ਜੇ ਰੀਜ਼ਨ ਕਲਿੱਕ ਕਰ ਗਿਆ ਲੌਜਿਕ ਯਾਦ ਆ ਗਿਆ ਤਾਂ ਤੁਹਾਡਾ ਬੱਲੇ ਬੱਲੇ ਨਹੀਂ ਤਾਂ ਥੱਲੇ ਥੱਲੇ ਠੀਕ ਹੈ ਹਾਂ ਆਪਾਂ ਇਹ ਕਹਿੰਦੇ ਕਿ ਪ੍ਰੈਕਟਿਸ ਕਰਨ ਨਾਲ ਆਪਾਂ ਨੂੰ ਆਈਡੀਆਜ਼ ਮਿਲਦੇ ਰਹਿੰਦੇ ਕਿ 6 ਵੀ ਰੀਜ਼ਨ ਹੋ ਸਕਦਾ ਅੱਛਾ ਇਹ ਵੀ ਰੀਜ਼ਨ ਹੋ ਸਕਦਾ ਠੀਕ ਹੈ ਵੈਸੇ ਵੀ ਕਹਿੰਦੇ ਨਾ ਪ੍ਰੈਕਟਿਸ ਮੇਕਸ ਅ ਮੈਨ ਪਰਫੈਕਟ ਤਾਂ ਪ੍ਰੈਕਟਿਸ ਹੀ ਸਾਨੂੰ ਪੇ ਕਰਦਾ ਠੀਕ ਹੈ ਜਾਣ ਤੋਂ ਪਹਿਲਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਹਾਨੂੰ ਇਹ ਸਾਰੀ ਚੀਜ਼ ਸਮਝ ਆ ਗਈ ਹੋਊਗੀ ਫੇਰ ਵੀ ਜੇ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਸਾਨੂੰ ਕਮੈਂਟਸ ਜ਼ਰੂਰ ਲਿਖ ਸਕਦੇ ਹੋ ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲੋ ਠੀਕ ਹੈ ਜੀ ਥੈਂਕ ਯੂ ਹੈਵ ਅ ਨਾਈਸ ਡੇ